व्यूअर्स वेलकम बैक इन आवर प्रोग्राम जी रसा थर्ड वाले इशू में तुसी की कहना चाहोगे सब तो पहला कुछ जो फेसबुक मैसेज ने महबूब हुसैन जमी लिखते हैं वी आर नॉट अगेंस्ट इंडिया बट वी नीड फ्री खालिस्तान अली जावेद लिखते हैं टुडे सेम काइंड ऑफ व्यूज एक्सप्रेस्ड बाय ओवीसी इन ए जलसा अबाउट मुस्लिम पर्सनल लॉ जी ओवीसी ने यही ख्याल प्रगट किए ने हसन पट्टी राणा खालिस्तान जिंदाबाद पाकिस्तान जिंदाबाद जियाली बीबी फरीदा खान ये अपर न्यूयॉर्क तो ने साडे आए सन जो ऑर्गेनाइजर सन मेन पाकिस्तान अमेरिकन थिंक टैंक दे बहुत शुक्रिया है बीबी फरीदा खान जी खालिस्तान जिंदाबाद लिखा ना जिंदाबाद भी सारा कैपिटल च लिखा सुरिंदर सिंह ओनली खालिस्तान सरबजोत सिंह सरब वाहेगुरु जी का खालसा वाहेगुरु जी की फतेह शुक्रिया अवतार सिंह फतेह भेजते ने परमजीत सिंह लोंग लिव खालिस्तान सुरिंदर सिंह नडाली खालिस्तान जिंदाबाद हाँ जी ना सब का शुक्रिया हूँ रिवर वाटर अक्सर असी ये जिक्र करते हैं कि जे सानू कल नू कोई कहे कि खालिस्तान तुहानू दे दिंदे हैं पर जिहड़ा तुहाडा दरियावां दा पानी है उस दे उत्ते तुहाडा हक नहीं होएगा जां असी उहनू कंट्रोल करांगे मेरा रिस्पोंस होएगा भी सानू ऐसा खालिस्तान नहीं चाहिए साडे लई जिहड़ी सरवाइविंग लाइन है जिहड़ी द ओनली नैचुरल वैल्थ साडी धरती ते सोना नहीं है चांदी नहीं है कोला नहीं है ईवन तेल भी नहीं है कल निकल आए पता नहीं जी। लेकिन पानी वो दौलत है जिहड़ी सानू जरखेज साडी धरती नू बनांदी है इस खिते दा ना ही पंजाब पंज दरियावां तो आया संताली ने वंड दिता पंजाब अज साडे कोल ढाई दरिया ने ते इन्हां दी लुट भी जिस तरीके दे नाल पिछले 70 साल तो इंडियन हकूमत ने कीती है तिना सतलुज ब्यास रावी दे विच 16.5 मिलियन एकड़ फुट पानी प्रोड्यूस हुंदा है रफली 8.5 मिलियन एकड़ फुट राजस्थान पिछले आलमोस्ट 60 साल तो लजा रहा है विदाउट पेइंग ए सिंगल पैनी मुफ्त और सतलुज टच करदा ना ब्यास करदा ना रावी करदा है जिहड़ा 8 मिलियन एकड़ फुट बचा उदेच 3.5 मिलियन एकड़ फुट राजस्थान लजा रहा है फ्री और जिहड़ा बाकी है हुण इहनूं भी लुट्टना चाहुंदे ने और ये जिहड़ी खबर मैं पढ़न लगा क्योंकि इंडियन कॉन्स्टिट्यूशन दे विच आइन दे विच जिहड़ा पानिया की मालकी है वह इंटरनेशनल राइपेरियन लॉ के थले मनी हुई है स्टेट सबजैक्ट है इसलिए जिहड़ा ये सेंटर इवन इंटरवीन भी नहीं कर सकता गवर्नमेंट कानून भी नहीं बना सकती जदों तक कॉन्स्टिट्यूशन चो ये कढ नहीं लैंदे कि भई ये स्टेट सबजैक्ट नहीं लेकिन सतलुज यमुना लिंक नहर की सी इंदिरा गांधी का अवार्ड के जी सतलुज का पानी जिहड़ा वह यमुना दे विच पाओ वह चलिया नहीं क्योंकि जुझारू लहर ने उन्होंने चुप करा दते इंजीनियर जिहड़े करन वाले सी हुण सुप्रीम कोर्ट च केस है और सुप्रीम कोर्ट कोई ना कोई सप कढेगा लेकिन इन द मीन टाइम वाजपाई की सरकार वेले इन्होंने कहा सी इंटरलिंकिंग ऑफ रिवर्स कि जी सारिया दरियावां जिहड़ा कि बिल्कुल अनप्रैक्टिकल है और इकोनमी जिहड़ा इकोलॉजी है एनवायरनमेंट है उहदा बेड़ा गर्क करदा है लेकिन क्योंकि लुटना है उन्होंने पंजाब के पाणी नूं हुण वह गल भी अजे वो प्रोजैक्ट वाजपाई वेले आया है जदों फिर मनमोहन सिंह सरकार बनी उदों उन्होंने शेल्फ करता हुण ये कोई होर बिल लियाना चाहते ने मकसद इन्हों का हुण देखो करनाटका और तमिलनाडु का भी झगड़ा है जी। पर उत्थे जिहड़ा कावेरी दरिया है वो अपर राइपेरियन है करनाटका तमिलनाडु लोअर राइपे इस मामले दे विच सतलुज ब्यास रावी नूं ना ये हरियाणे नूं टच करदियां ना राजस्थान नूं करदियां जम्मू कश्मीर नूं टच करदियां उन्हां दा हक बनदा है उन्हां नूं पानी मिलदा भी है और इसे तरह जिहड़ा हिमाचल उत्थों आंदे ने उन्हां दा भी हक बनदा है लेकिन राजस्थान और हरियाणे नूं वड्डा हिस्सा 2/3 पानी पहलां ही दे रहे ने और रहिंदा भी खोहना चाहुंदे ने और ये खबर है सेंटर ब्रिंग्स ड्राफ्ट बिल टू रिजॉल्व ट्रिकी इशू ऑफ रिवर वाटर शेयरिंग हुण इन्हां ने जदों पंजाबी सूबा बनाया 1966 पंजाब दे दरियाई पानियां दा कंट्रोल पाखड़ा ब्यास मैनेजमेंट बोर्ड बना के सीधा अपने को ले लिया हुण ये खबर है सीकिंग टू रिजॉल्व सैवरल इंटरस्टेट डिस्प्यूट्स ओवर रिवर वाटर शेयरिंग थ्रू ए मॉडल लेजिस्लेशन द सेंटर हैज कम आउट विद ए ड्राफ्ट नैशनल वाटर फ्रेगमेंट बिल 2016 providing for a mechanism to develop and manage river basin in an integrated manner so that every state gets equitable share of a river's water without violating rights of other. Equal kithon aa gaya je hak state da hai je oh state di daulat hai
ਤੇ ਜਿਹੜੇ ਨਾਨ ਰਾਈਪੇਰੀਅਨ ਨੇ ਉਹਨਾਂ ਨੂੰ ਤੁਸੀਂ ਕਿਵੇਂ ਕਹੋਗੇ ਕਿ ਜੀ ਉਹਦਾ ਇਕੁਅਲ ਸ਼ੇਅਰ ਹੈ? ਪਰ ਇਹਦੀ ਬੇਈਮਾਨੀ ਲਈ ਹੁਣ ਕਿਉਂਕਿ ਰਿਵਰਸ ਦੇ ਉੱਤੇ ਤਾਂ ਰਾਈਪੇਰੀਅਨ ਲਾਅ ਲਾਗੂ ਹੁੰਦਾ ਹੈ ਕਨਸਟੀਟਿਊਸ਼ਨ ਦਾ, ਹੁਣ ਇਹਨਾਂ ਨੇ ਇੱਕ ਨਵਾਂ ਟਕਵੰਜ ਕੱਢ ਲਿਆ ਰਿਵਰ ਬੇਸਨ ਦਾ, ਔਰ ਇੰਡਸ ਵਾਟਰ ਟ੍ਰੀਟੀ ਦੇ ਵੇਲੇ ਵੀ ਇਹਨਾਂ ਨੇ ਇਸ ਕਿਸਮ ਦੀ ਜਿਹੜੀ ਹੈ ਥਿਊਰੀ ਪ੍ਰੋਪੇਗੇਟ ਕੀਤੀ ਸੀ. ਦ ਡਰਾਫਟ ਵਿਲ ਆਲਸੋ ਪਿਚਿਸ ਫਾਰ ਐਸਟੈਬਲਿਸ਼ਿੰਗ ਰਿਵਰ ਬੇਸਨ ਅਥਾਰਟੀ ਫਾਰ ਈਚ ਇੰਟਰਸਟੇਟ ਬੇਸਨ ਟੂ ਐਨਸ਼ੋਰ ਆਪਟੀਮਮ ਐਂਡ ਸਸਟੇਨੇਬਲ ਡਿਵੈਲਪਮੈਂਟ ਆਫ ਰਿਵਰਸ ਐਂਡ ਵੈਲੀਜ ਐਂਡ ਡਿਵਾਈਸਿਸ ਐਂਡ ਇੰਟੈਗਰੇਟਿਡ ਅਪਰੋਚ ਟੂ ਕੰਜ਼ਰਵ ਵਾਟਰ ਐਂਡ ਮੈਨੇਜ ਗਰਾਊਂਡ ਵਾਟਰ ਇਨ ਏ ਸਸਟੇਨੇਬਲ. ਇਹ ਸਭ ਫਲਾਵਰੀ ਲੈਂਗੁਏਜ ਹੈ, ਮਤਲਬ ਪਾਣੀ ਨੂੰ ਲੁੱਟਣਾ. ਜੇ ਐਕਸਕਲੂਸਿਵ ਰਿਵਰਸ ਜਿਹੜੀਆਂ ਨੇ ਜਿਹਨਾਂ ਸਟੇਟਾਂ ਚੋਂ ਲੰਘਦੀਆਂ ਉਹਨਾਂ ਦਾ ਰਾਈਟ, ਇੱਥੇ ਰਿਵਰ ਬੇਸਨ ਕਿੱਥੋਂ ਆ ਗਿਆ? ਪਾਕਿਸਤਾਨ ਤੋਂ ਪਾਣੀ ਖੋਹਣ ਲਈ ਤਾਂ ਤੁਸੀਂ ਰਿਵਰ ਬੇਸਨ ਦੀ ਥਿਊਰੀ ਯੂਜ਼ ਕਰ ਲਈ. ਹੁਣ ਅਗਲੀ ਬੇਈਮਾਨੀ ਇਹਨਾਂ ਦੀ, ਹੁਣ ਇਹ ਮੰਨਦੇ ਨੇ ਕਿ ਵੀ ਇਹ ਇੱਕ ਰੁਕਾਵਟ ਬਣੇਗੀ. ਕਹਿੰਦੇ ਸਿੰਸ ਵਾਟਰ ਇਜ਼ ਏ ਸਟੇਟ ਸਬਜੈਕਟ, ਕਿਉਂਕਿ ਕਾਨਸਟੀਟਿਊਸ਼ਨ ਨੂੰ ਸਟੇਟ ਸਬਜੈਕਟ ਬਣਾਉਂਦਾ, ਦਾ ਪ੍ਰਪੋਜ਼ਡ ਲੈਜਿਸਲੇਸ਼ਨ ਵਿਲ ਨਾਟ ਬੀ ਬਾਈਂਡਿੰਗ ਔਨ ਸਟੇਟਸ ਫਾਰ ਅਡੋਪਸ਼ਨ ਈਵਨ ਇਫ ਇਟ ਬਿਕਮਸ ਏ ਲਾਅ ਥਰੂ ਪਾਰਲੀਮੈਂਟ ਇਨ ਡਿਊ ਕੋਰਸ. ਉਹਨੇ ਕਿਹਾ ਜੀ ਭਾਵੇਂ ਅਸੀਂ ਪਾਰਲੀਮੈਂਟ 'ਚ ਪਾਸ ਵੀ ਕਰ ਦਈਏ, ਲਾਅ ਵੀ ਬਣਾ ਦਈਏ, ਪਰ ਸਟੇਟਾਂ ਦੇ ਉੱਤੇ ਬਾਈਂਡਿੰਗ ਨਹੀਂ ਹੈ. ਜੇ ਤੁਹਾਨੂੰ ਪਤਾ ਹੈ ਸਟੇਟਾਂ ਦੇ ਉੱਤੇ ਬਾਈਂਡਿੰਗ ਨਹੀਂ ਹੈ, ਤੁਸੀਂ ਲਾਅ ਕਿਉਂ ਬਣਾ ਰਹੇ ਹੋ? ਕਿਉਂਕਿ ਇਹ ਬਾਦਲ ਵਰਗੇ ਜਿਹੜੇ ਟੁੱਚੇ ਪੰਜਾਬ 'ਚ ਖੜ੍ਹੇ ਕੀਤੇ ਹੋਏ ਨੇ, ਜਿਹੜੇ ਕੌਮ ਦੇ ਸਟੇਟ ਦੇ ਹਿੱਤ ਵੇਚ ਰਹੇ ਨੇ, ਇਹਨਾਂ ਨੂੰ ਇਹ ਹੈ ਵੀ ਅਲਟੀਮੇਟਲੀ ਇਸ ਕਿਸਮ ਦੇ ਲੋਕਾਂ ਦੀ ਧੌਣ ਮਰੋੜ ਕੇ, ਉਹਨਾਂ ਬਾਂਹ ਮਰੋੜ ਕੇ, ਉਹਨਾਂ ਦੇ ਕੋਈ ਹੋਰ ਫਾਈਲ ਕੱਢ ਕੇ ਕਰਪਟ ਲੋਕਾਂ ਦੀ. ਇਹ ਜਿਵੇਂ ਇੰਦਰਾ ਗਾਂਧੀ ਨੇ ਦਰਬਾਰਾ ਸਿੰਘ ਚੀਫ ਮਿਨਿਸਟਰ ਨੂੰ ਜਿਹੜਾ ਉਹ ਜਿਹੜਾ ਇੰਦਰਾ ਗਾਂਧੀ ਅਵਾਰਡ ਦਿੱਤਾ ਸੀ ਪਾਣੀਆਂ ਦੇ ਮੁੱਦੇ 'ਤੇ ਦਸਤਖਤ ਕਰਵਾਏ ਸੀ ਕਿ ਵੀ ਜਾਂ ਦਸਤਖਤ ਕਰ ਜਾਂ ਕੁਰਸੀ ਛੱਡ. ਸੋ ਕੁਰਸੀ ਤਾਂ ਬਾਦਲ ਜਿਹੜਾ ਅਜੇ ਵੀ ਜਾ ਕੇ ਮੰਗਦਾ ਲੋਕਾਂ ਨੂੰ ਕਿ ਮੈਨੂੰ ਐਤਕੀ ਵੋਟਾਂ ਪਾ ਦਿਓ, 10 ਸਾਲ ਮੇਰੀ ਉਮਰ ਵੱਧ ਜਾਏਗੀ. ਸੋ ਕੁੱਲ ਮਿਲਾ ਕੇ ਹੁਣ ਇਹ ਜਿਹੜੇ 26 ਪੇਜ ਡਰਾਫਟ ਸੇਜ਼ ਦੈਟ ਐਵਰੀ ਪਰਸਨ ਹੈਜ਼ ਏ ਰਾਈਟ ਟੂ ਸਫੀਸ਼ੀਐਂਟ ਕੁਆਂਟਿਟੀ ਆਫ ਸੇਫ ਵਾਟਰ ਫਾਰ ਲਾਈਫ ਵਿਦ ਇਨ ਈਜ਼ੀ ਰੀਚ ਆਫ ਦਾ ਹਾਊਸ ਹੋਲਡ ਰਿਗਾਰਡਲੈਸ ਆਫ ਕਾਸਟ, ਕ੍ਰੀਡ, ਰਿਲੀਜਨ, ਏਜ, ਕਮਿਊਨਿਟੀ, ਜੈਂਡਰ, ਡਿਸੇਬਿਲਿਟੀ, ਇਕਨੋਮਿਕਲ ਸਟੇਟਸ, ਲੈਂਡ ਓਨਰਸ਼ਿਪ. ਹੁਣ ਇਹ ਕੰਸਟੀਟਿਊਸ਼ਨ ਦੇ ਜਿਹੜੇ ਦੂਜੇ ਨੇ ਕਿ ਰਾਈਟ ਟੂ ਲਾਈਫ, ਕਹਿੰਦੇ ਕਿਉਂਕਿ ਪਾਣੀ ਰਾਈਟ ਟੂ ਲਾਈਫ ਹੈ, ਇਸ ਲਈ ਤਾਂ ਅਸੀਂ ਇਹ ਜਿਹੜਾ ਬਿੱਲ ਬਣਾ ਰਹੇ ਹਾਂ, ਇਹਨੂੰ ਅਸੀਂ ਜਿਹੜਾ ਇਸ ਕਾਨੂੰਨ ਨੂੰ ਪਾਸ ਕਰ ਰਹੇ ਹਾਂ. ਸੋ ਕੁੱਲ ਮਿਲਾ ਕੇ ਇਹ ਉਸ ਬੇਈਮਾਨੀ 'ਚੋਂ ਨਿਕਲਿਆ ਪਾਰਟ ਹੈ ਜਿਹੜਾ ਕਿ ਅਲਟੀਮੇਟਲੀ ਕਿਸੇ ਪਾਸੇ ਵੀ ਨਹੀਂ ਲਿਜਾਏਗਾ, ਪਰ ਪੰਜਾਬ ਦੇ ਪਾਣੀ ਨੂੰ ਲੁੱਟੇਗਾ. ਔਰ ਇੱਕ ਖਬਰ ਜਿਹੜੀ ਕੁਇਕਲੀ ਦੇ ਨਾਲ ਮੈਂ ਡਿਸਕਸ ਕਰਨਾ ਚਾਹੁੰਦਾ ਕਿ ਬਹੁਤ ਵਾਰ ਇਹ ਕੈਮੋਫਰੇਜ ਤਰੀਕੇ ਨਾਲ ਕਿਵੇਂ ਕਰਨਾ ਕੁਛ ਚਾਹੁੰਦੇ ਹੁੰਦੇ ਨੇ, ਲੇਕਿਨ ਪ੍ਰੋਜੈਕਟ ਕੁਛ ਕਰਦੇ ਨੇ. ਖਬਰ ਤੋਂ ਉੱਤੋਂ ਤੁਸੀਂ ਪੜ੍ਹਦੇ ਹੋ CBI ਟੂ ਰੇਜ਼ ਐਂਟਾਈ ਸਿੱਖ ਰਾਇਟਸ ਕੇਸ ਵਿਦ ਕੈਨੇਡਾ ਪੁਲਿਸ, ਕਿ CBI ਦਾ ਚੀਫ ਜਿਹੜਾ ਹੈ ਉਹ ਡਾਇਰੈਕਟਰ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਕਮਿਸ਼ਨਰ ਨੂੰ ਮਿਲ ਰਿਹਾ, ਬੌਬ ਪੌਲਸਨ, ਔਰ ਇਹ ਜਿਹੜਾ DP ਕੋਹਲੀ ਹੈ ਉੱਥੇ ਆਇਆ ਹੋਇਆ ਕੈਨੇਡਾ, ਔਰ ਉਹਨੇ ਜਾਣਿਆ ਜਾਂ ਆਉਣਾ ਕਿ ਮੈਮੋਰੀਅਲ ਲੈਕਚਰ 'ਤੇ ਆ ਰਿਹਾ. ਔਰ ਉਹਨਾਂ ਨੇ ਕਿਹਾ ਜੀ ਕਿ ਵੀ ਉਹ ਇੱਕ ਗਵਾਹੀ ਹੈ ਜਿਹੜੀ ਕਿ ਸੱਜਣ ਕੁਮਾਰ ਦੇ ਖਿਲਾਫ ਕੈਨੇਡਾ 'ਚ ਬੈਠਾ, ਉਹ ਐਗਜ਼ਾਮਿਨ ਕਰਨਾ ਚਾਹੁੰਦੇ ਨੇ ਕਿ ਵੀ CBI ਕਹਿੰਦੀ ਹੈ ਕਿ ਜੀ ਉਹਨੂੰ ਅਸੀਂ ਚਾਹੁੰਦੇ ਹਾਂ ਵੀ ਸੱਜਣ ਕੁਮਾਰ ਦੇ ਖਿਲਾਫ ਉਹ ਜਿਹੜਾ ਉਹਨੂੰ ਟਰੇਸ ਕੀਤਾ ਜਾਏ, ਨਰਿੰਦਰ ਸਿੰਘ ਨਾਂ ਦਾ ਕੋਈ ਬੰਦਾ ਹੈ, ਔਰ ਇਹ ਜਿਹੜਾ ਡਿਸਕਸ਼ਨ 'ਚ ਆਇਆ ਕਿ ਦੇ ਸੈਡ ਲੀਸਟ 3 ਰੀਗੇਟਰੀ ਔਰ ਜੁਡੀਸ਼ੀਅਲ ਰਿਕੁਐਸਟ ਟੂ ਕੈਨੇਡਾ ਹਾਵਰਿੰਗ ਅਰਾਊਂਡ ਕਰਪਸ਼ਨ ਕੇਸ, ਸਾਈਬਰ ਕ੍ਰਾਈਮ ਐਂਡ ਐਗਜ਼ਾਮੀਨੇਸ਼ਨ ਆਫ ਏ ਵਿਟਨੈਸ ਆਫ 1984 ਐਂਟਾਈ ਸਿੱਖ ਰਾਇਟਸ ਇਨਵੋਲਵਿੰਗ ਕਾਂਗਰਸ ਪੋਲੀਟੀਸ਼ੀਅਨ ਜਗਦੀਸ਼ ਟਾਈਟਲ, ਨਾਟ ਸੱਜਣ ਕੁਮਾਰ, ਐਂਡ ਲਾਈਕਲੀ ਟੂ ਕ੍ਰੋਪ ਅਪ ਡਿਊਰਿੰਗ ਦ ਡਿਸਕਸ਼ਨ. ਦ ਏਜੰਸੀ ਹੈਜ਼ ਟੇਕਨ ਓਵਰ ਇਨਵੈਸਟੀਗੇਸ਼ਨ ਇਨ ਦਾ FIR. ਐਵੇਂ ਕੈਮੋਫਲੇਜ ਹੈ. ਅਸਲੀ ਗੱਲ ਇਹ ਹੈ ਕਿ ਵੀ ਇਹ ਇਹਦੇ 'ਚ ਉਹਨਾਂ ਨੇ ਐਂਡ ਜੇ 'ਚ ਕਿਹਾ ਹੈ ਕਿ ਇੰਡੀਆ ਹੈਜ਼ ਸਾਈਨਡ ਮਿਊਚੁਅਲ ਲੀਗਲ ਅਸਿਸਟੈਂਸ ਟ੍ਰੀਟੀ ਵਿਦ ਕੈਨੇਡਾ ਇਨ 1998 ਟੂ ਫੈਸਿਲੀਟੇਟ ਅਸਿਸਟੈਂਸ ਇਨ ਕ੍ਰਿਮੀਨਲ ਮੈਟਰਸ. ਕੈਨੇਡਾ ਹੈਜ਼ ਸੋ ਫਾਰ ਪ੍ਰੋਸੀਡਿਡ ਪ੍ਰੋਸੈਸਡ 8 ਇੰਡੀਅਨ ਜੁਡੀਸ਼ੀਅਲ ਰਿਕੁਐਸਟ ਰਿਲੇਟਿੰਗ ਟੂ ਹਿਊਮਨ ਟ੍ਰੈਫਿਕਿੰਗ, ਬੈਂਕ ਫਰਾਡ, ਗ੍ਰੈਫਟ ਐਟਸੈਟਰਾ. ਇੰਡੀਆ ਇਜ਼ ਆਲਸੋ ਲਾਈਕਲੀ ਟੂ ਰੇਜ਼ ਦਾ ਇਸ਼ੂ ਆਫ 13 ਐਕਸਟ੍ਰਾਡੀਸ਼ਨ ਰਿਕੁਐਸਟ ਵਿਚ ਆਰ ਅੰਡਰ ਪ੍ਰੋਸੈਸ ਇੰਕਲੂਡਿੰਗ ਫਾਰ ਸਮ ਵਾਂਟਿਡ ਪਰਸਨਸ ਫੇਸਿੰਗ ਚਾਰਜਿਸ ਆਫ ਟੈਰਰ ਐਂਡ ਡਰੱਗ ਟ੍ਰੈਫਿਕਿੰਗ ਅਮੰਗ ਅਦਰ. ਇਹ ਅਸਲੀ ਗੱਲ ਹੈ ਜਿਹੜੀ ਖਬਰ ਦੇ ਵਿੱਚ ਲੁਕਾਈ ਹੋਈ ਹੈ ਕਿ 13 ਸਿੱਖ ਇਹ ਹੋਣਗੇ ਐਕਸਟ੍ਰਾਡੀਸ਼ਨ, ਖਾਲਿਸਤਾਨੀ ਐਕਟੀਵਿਸਟ ਹੋਣਗੇ, ਕਿ ਜੀ ਉਹਨਾਂ ਦੀ ਇਹ ਹੁਣ CBI ਜਿਹੜੀ ਉਹਨਾਂ ਨੇ ਦੇਖਿਆ ਵੀ ਬਾਹਰ ਜਿਹੜੇ ਮੁਲਕਾਂ 'ਚ ਆਵਾਜ਼ ਹੈ ਇਹਨੂੰ ਕਿਵੇਂ. ਔਰ ਤੁਸੀਂ ਕੈਮੋਫਲੇਜ ਖਬਰ ਦੇਖੋ, ਉੱਤੇ ਦਿੱਤਾ ਹੈ ਕਿ ਜੀ ਐਂਟਾਈ ਸਿੱਖ ਕੇਸ ਦਾ ਜਿਹੜਾ ਇੱਕ ਗਵਾਹ ਹੈ ਉਹਨੂੰ ਜਿਹੜਾ ਲਿਆਉਣਾ,
लेकिन यह जड़े इनफैक्ट 13 एक्सट्राडिशन केस जड़े झूठे हरासमेंट के जी इन्हों सू एक्सट्राडाइट करो सो ए इन्हों की लाइन जड़ी है बड़ी क्लीयर दी नजर आ रही है जी। डॉक्टर साहब प्रोग्राम के अंत दर्शकों दस तो अज का विचार अज के विचार लिए असी जड़ा शब्द चुने हैं जी ਤੁਸੀਂ ਬੜਾ ਕੁਇਕਲੀ ਅੱਜ ਇੱਕ ਸੈਗਮੈਂਟ ਵਿੱਚ ਉੜਾ ਦਿੱਤਾ ਹੈ ਜੀ ਰਸਾ ਟਾਈਮ ਹੀ ਘੱਟ ਹੈ ਤਾਂ ਕਰਕੇ ਅੱਛਾ ਅੱਛਾ ਜੀ ਅਸੀਂ ਗੌੜੀ ਗੁਆਰੇਰੀ ਮਹੱਲਾ ਤੀਸਰਾ ਦਾ ਸ਼ਬਦ ਚੁਣਿਆ ਗੁਰੂ ਅਮਰਦਾਸ ਜੀ ਦਾ ਸ਼ਬਦ ਹੈ ਜੀ ਇੱਕ ਗਾਵਤ ਰਹੇ ਮਨ ਸਾਧ ਨਾ ਪਾਏ ਹੋਮੇ ਵਿੱਚ ਗਾਵੇ ਬਿਰਥਾ ਜਾਏ ਗਾਵਣ ਗਾਵੇ ਜਿਨ ਨਾਮ ਪਿਆਰ ਸਾਚੀ ਬਾਣੀ ਸ਼ਬਦ ਵਿਚਾਰ ਗਾਵਤ ਰਹੇ ਜੇ ਸਤਿਗੁਰ ਭਾਵੇ मन तन राता नाम सुहावे रहाओ एक गावे एक भगत करें नाम ना पावे बिन असनेह सच्ची भगत गुर शब्द प्यार अपना पिर राख्या सदा उर तार भगत करे मूरख आप जनावे नच नच टपे बहुत दुख पावे नचिए टपिए भगत ना होए शब्द मरे भगत पाए जन सोए भगत वच्छल भगत कराए सोए सच्ची भगत विच्चों आप खोए मेरा प्रभ साचा सब बिद जाने नानक बख्शे नाम पछाने हुण जिवें रामलीला राम दी याद हुंदी है इवें कृष्ण जी दी लाइफ नूं सैलीब्रेट करदे हैं कृष्ण लीला जिन्हों रास लीला कहा जाता हुंदा और कृष्ण भगत जिहड़े द्वारका दे नाल जुड़े हुए उस रास लीला दे विच नच नच के ਜਿਹੜਾ ਉਹ ਉਸਦੇ ਸੋਹਲੇ ਗਾਉਂਦੇ ਨੇ ਕ੍ਰਿਸ਼ਨ ਜੀ ਦੇ ਔਰ ਉਹਨੂੰ ਭਗਤੀ ਦਾ ਨਾਂ ਦਿੱਤਾ ਜਾਂਦਾ ਕਿ ਜਿਹੜੀ ਰਾਸ ਲੀਲਾ ਇਹ ਭਗਤੀ ਦੀ ਸਿਖਰ ਹੈ ਨੱਚਣਾ ਟੱਪਣਾ ਗਾਉਣਾ ਭਾਵੇਂ ਉਹ ਮੀਰਾਬਾਈ ਦੇ ਭਜਨ ਗਾਉਣ ਭਾਵੇਂ ਸੂਰਦਾਸ ਹੈਗਾ ਪਰ ਨੱਚ ਨੱਚ ਕੇ ਟੱਪ ਟੱਪ ਕੇ ਇਹਨੂੰ ਆਧਾਰ ਬਣਾ ਕੇ ਔਰ ਜਿਹੜੇ ਲੋਕ ਸਿਰਫ ਫੁੱਕੀ ਹੋਮੇ ਦੇ ਲਈ ਜਾਂ ਰੋਟੀਆਂ ਕਾਰਨ ਪੂਰੇ ਤਾਲ ਜਿਵੇਂ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਸੀ ਉਵੇਂ ਕਰਦੇ ਉਹਨਾਂ ਨੇ ਗੁਰੂ ਸਾਹਿਬ ਨੇ ਯਾਦ ਕਰਵਾਇਆ ਤੀਸਰੇ ਪਾਤਸ਼ਾਹ ਨੇ ਕਿ ਭਾਈ ਇੱਕ ਉਹ ਨੇ ਜਿਹੜੇ ਗਾਉਂਦੇ ਤਾਂ ਨੇ ਪਰ ਉਹਨਾਂ ਦੇ ਅੰਦਰ ਸਵਾਦ ਨਹੀਂ ਹੈ ਸ਼ਾਂਤੀ ਨਹੀਂ ਹੈ ਹੋਮੇ ਵਿੱਚ ਗਾਵੇ ਵਿਰਥਾ ਜਾਏ ਉਹ ਹੋਮੇ ਦੇ ਵਿੱਚ ਫਸੇ ਹੋਏ ਉਸ ਰੱਬ ਦੀ ਸਿਫਤ ਸਲਾਹ ਗਾਉਣ ਦਾ ਟਕਵੰਜ ਕਰਦੇ ਨੇ ਜਿਨ੍ਹਾਂ ਦੇ ਅੰਦਰ ਨਾਮ ਦਾ ਪਿਆਰ ਹੈ ਉਹਨਾਂ ਦਾ ਗਾਉਣਾ ਹੀ ਸਾਚੀ ਬਾਣੀ ਸ਼ਬਦ ਵਿਚਾਰ ਉਹਨਾਂ ਦੇ ਅੰਦਰੋਂ ਜਿਹੜੀ ਗੱਲ ਨਿਕਲੇਗੀ ਉਹ ਸੱਚੀ ਹੋਏਗੀ ਉਹਨਾਂ ਦੀ ਵਿਚਾਰ ਸੱਚੀ ਹੋਏਗੀ ਔਰ ਉਹੀ ਜਿਹੜੇ ਸਤਿਗੁਰੂ ਨੂੰ ਪਾਉਂਦੇ ਨੇ ਰੱਬ ਨੂੰ ਪਾਉਂਦੇ ਨੇ ਮਨ ਤਨ ਰਾਤਾ ਨਾਮ ਸੁਹਾਵੇ ਉਹੀ ਉਹਨਾਂ ਦਾ ਮਨ ਅਤੇ ਤਨ ਜਿਹੜਾ ਫਿਰ ਰੱਬ ਦੇ ਪਿਆਰ ਵਿੱਚ ਰੰਗਿਆ ਜਾਂਦਾ ਇੱਕ ਉਹ ਨੇ ਜਿਹੜੇ ਗਾਉਂਦੇ ਨੇ ਬੰਦਗੀ ਕਰਦੇ ਨੇ ਔਰ ਉਹਨਾਂ ਨੂੰ ਨਾਮ ਇਸ ਲਈ ਮਿਲਦਾ ਕਿ ਉਹਨਾਂ ਦੇ ਅੰਦਰ ਸਨੇਹ ਹੁੰਦਾ ਪਿਆਰ ਹੁੰਦਾ ਪਰ ਦੂਸਰੇ ਇਸ ਤੋਂ ਸੱਖਣੇ ਨੇ ਹੁੰਦੇ ਨੇ ਸੱਚੀ ਭਗਤ ਗੁਰ ਸ਼ਬਦ ਪਿਆਰ ਗੁਰੂ ਦੇ ਸ਼ਬਦ ਨਾਲ ਪਿਆਰ ਕਰਨਾ ਇਹ ਸੱਚੀ ਭਗਤੀ ਹੈ ਔਰ ਹਮੇਸ਼ਾ ਆਪਣੇ ਪਿਆਰੇ ਨੂੰ ਉਰ ਕਹਿੰਦੇ ਨੇ ਦਿਲ ਨੂੰ ਆਪਣਾ ਪਿਰ ਰਾਖਿਆ ਸਦਾ ਉਰ ਤਾਰ ਹੁਣ ਇੱਕ ਉਹ ਨੇ ਜਿਹੜੇ ਮੈਂ ਰਾਸਲੀਲਾ ਵਾਲਿਆਂ ਦੀ ਗੱਲ ਕੀ ਭਗਤ ਕਰੈ ਮੂਰਖ ਆਪ ਜਣਾਵੇ ਉਹ ਨੇ ਜਿਹੜੇ ਬੜਾ ਉਸਦਾ ਜੱਗ ਦਿਖਾਵਾ ਕਰਦੇ ਨੇ ਨੱਚ ਨੱਚ ਟੱਪੇ ਬਹੁਤ ਦੁੱਖ ਪਾਵੇ ਨੱਚ ਨੱਚ ਕੇ ਉਹ ਟੱਪਦੇ ਨੇ ਨੱਚੀਏ ਟੱਪੀਏ ਭਗਤ ਨਾ ਹੋਏ ਵੀ ਇੱਦਾਂ ਦੀਆਂ ਰਾਸਲੀਲਾਵਾਂ ਨਾਲ ਕੋਈ ਬੰਦਗੀ ਨਹੀਂ ਹੁੰਦੀ ਸ਼ਬਦ ਮਰੈ ਭਗਤ ਪਾਏ ਜਨ ਜਿਨ੍ਹਾਂ ਦੇ ਅੰਦਰ ਸ਼ਬਦ ਦੀ ਚੋਟ ਲੱਗਦੀ ਹੈ ਦਿਲ ਰੱਬ ਦੇ ਪਿਆਰ ਵਿੱਚ ਵਿੰਨਿਆ ਜਾਂਦਾ ਉਹੀ ਜਿਹੜੇ ਨੇ ਉਹਨਾਂ ਨੂੰ ਬੰਦਗੀ ਜਿਹੜੀ ਹੈ ਮਿਲਦੀ ਹੈ ਔਰ ਉਹੀ ਰੱਬ ਭਗਤ ਵਤਸਲ ਭਗਤ ਕਰਾਏ ਸੋਏ ਵਤਸਲ ਹੁੰਦਾ ਵਤਸਲ ਸੰਸਕ੍ਰਿਤ ਦਾ ਸ਼ਬਦ ਹੈ ਕਿ ਪਿਆਰ ਕਰਨ ਵਾਲਾ ਜਿਹੜਾ ਗੜ ਨਾਲ ਲਾਉਣ ਵਾਲਾ ਨਿਰੰਕਾਰ ਜਿਹੜਾ ਉਹ ਆਪਣੇ ਬੰਦਿਆਂ ਨੂੰ ਆਪਣੇ ਦਰਵੇਸ਼ਾਂ ਨੂੰ ਆਪਣੇ ਗਲੇ ਨਾਲ ਲਾਉਂਦਾ ਭਗਤ ਕਰਾ ਉਹੀ ਤੁਹਾਨੂੰ ਬੰਦਗੀ ਦਾ ਜਿਹੜਾ ਉਹ ਹਿੰਮਤ ਵੀ ਦਿੰਦਾ ਬੰਦਗੀ ਦਾ ਜਿਹੜਾ ਤੁਹਾਡੇ ਅੰਦਰ ਉਹ ਰੱਖਦਾ ਜੁਜ਼ ਉਹ ਵੀ ਰੱਬ ਹੀ ਰੱਖਦਾ ਸੱਚੀ ਭਗਤ ਵਿੱਚੋਂ ਆਪ ਖੋਏ ਅਤੇ ਜਦੋਂ ਕੋਈ ਬੰਦਾ ਸੱਚੀ ਬੰਦਗੀ ਕਰਦਾ ਭਗਤੀ ਕਰਦਾ ਤਾਂ ਉਹਦੇ ਅੰਦਰੋਂ ਹੰਕਾਰ ਖਤਮ ਹੋ ਜਾਂਦਾ ਆਪਾ ਖਤਮ ਹੋ ਜਾਂਦਾ ਹੋਮੇ ਖਤਮ ਹੋ ਜਾਂਦੀ ਹੈ ਹੁਮ ਨਹੀਂ ਰਹਿੰਦੀ ਮੇਰਾ ਪ੍ਰਭ ਸੱਚਾ ਸਭ ਵਿੱਚ ਜਾਣੇ ਤੀਸਰੇ ਪਾਤਸ਼ਾਹ ਫਰਮਾਉਂਦੇ ਨੇ ਕਿ ਮੇਰਾ ਨਿਰੰਕਾਰ ਰੱਬ ਅੱਲਾਹ ਤਾਲਾ ਉਹ ਸੱਚੇ ਉਹ ਸਭ ਕੁਛ ਜਾਣਦਾ ਉਹ ਘੱਟ ਘੱਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ ਉਹ ਦਿਲਾਂ ਦੀਆਂ ਅੰਦਰਲੀਆਂ ਪਰਤਾਂ ਨੂੰ ਵੀ ਜਾਣਨ ਵਾਲੇ ਨਾਨਕ ਬਖਸ਼ੇ ਨਾਮ ਪਛਾਣੇ
कि तीसरे नानक कहंदे ने कि भाई असी गुनाहगार हैं तो वह बख्श लैंदा है और उस नाम के अंदर जिहड़ा है वह सानू आके वसदा है हिरदे के अंदर और उही साडा प्यारा साडा जिहड़ा है मेरा प्रभु सच है साबित जाने सब कुछ जानने वाले जी राज साहब तुहाडा बहुत बहुत शुक्रिया तुसी अज दा विचार साडे दर्शकां नाल सांझा कीता इस नाल अपने व्यूअर्स कोल ने इजाजत व्यूअर्स साडे प्रोग्राम दा समय इत्थे समाप्त हुंदा तुसी अपनी राय ते सानूं भेजना पुन्ना साडे इस पते ते sos@tv84.tv ते असीं अपना प्रोग्राम लै के फिर दोबारा हाजिर होवांगे तद तक लई मैनूं ते प्रणाम सुना गया दो देखदे रहो टीवी 84 बुला दिओ फतेह वाहेगुरु जी का खालसा वाहेगुरु जी की फतेह।